कहना उंगल खड़ी है तो खड़ी रहूगी, ठीक है, जे कोई कहू इनू थले कर दे ऐ नहीं होंदी। सो सत श्री अकाल भाई सारिआं नूं, होप सो सारे जणे बिल्कुल ठीक होवोंगे। अज्ज दी वीडियो दे विच रिएक्ट करन जा रहे हां बई जग्गी बाई दे गाने ते, ते गाने दा नां हैगा GPS ते फीचरिंग हैगी आ विच हरमन बाई दी, म्यूजिक हैगा सिक बॉय दा ते जिहड़ी वीडियो आ उह हैगी आ जगजीत SB दी। सो देखदे आ गाना किवें हुंदा किवें नहीं। सो बिना टाइम खराब कीते शुरू करदे आ इहदी इह वीडियो। GPS जग्गी VCR च पता नाइस यार आ घंटा चीज। आजा जग्गी वक्खी च ना लहली कता तीर उठदा भुल्ली ना तुक्के नी वार वार चल दे देखदा मैं कित्थों तक चलण गे नी मेरे नाल रख के जे खार चल दे उंगली उत्ते नू सीते आई रहूगी। हाय क्या बात है, क्या बात है भाई, सिद्धू भाई दा काम कर गया है। ये कहना उंगल खड़ी है तो खड़ी रहूगी, ठीक है, जे कोई कहू इनू थले कर दे ऐ नहीं होंदी। ठीक है यार घंटा जी। आखरी मैं सहां ते गुड़े लंडुआ दी निकली हो चीक दस दी जट हाथ रखी हले राह ते गुड़े लंडुआ दी निकली हो चीक दस दी जट हाथ रखी हले राह ते गुड़े। फर्स्ट ऑफ ऑल भाई हुक लाइन सिरा बंब हुक लाइन आ, स्वाद आ गया सुन के। ਕਹਿੰਦਾ ਹੀਟਰਾਂ ਦੀ ਨਿਕਲੀ ਹੋਈ ਚੀਕ ਨਾ ਸਰੀ ਜੱਟ ਜਾਂ ਤਰੱਕੀ ਵਾਲੇ ਰਾਹਾਂ ਦੇ ਕੋਲੇ। ਸਹੀ ਗੱਲ ਆ ਯਾਰ, ਫਿਰ ਹੀ ਪਤਾ ਲੱਗਦਾ ਜੋ ਲੋਕਾਂ ਦੀ ਚੀਕ ਨਿਕਲਦੀ ਹੈ ਨਾ ਵੀ ਹਾਂ ਯਾਰ ਵੀ ਕਰ ਰਹੇ ਹਾਂ ਕੋਈ ਕੰਮ। ਹਰੇਕ ਬੰਦੇ ਨੂੰ ਯਾਰ ਪੁੱਠੇ ਸਿੱਧੇ ਕੰਮ ਛੱਡ ਕੇ ਹੈ ਨਾ, ਨਸ਼ੇ ਪੱਤੇ ਹੋ ਗਏ, ਹੋਰ ਅਟਰਮ ਪਟਰਮ ਹੋ ਗਿਆ, ਗਲਤ ਸੰਗਤ ਛੱਡ ਕੇ ਇਹ ਚੀਜ਼ 'ਤੇ ਕੋਨਸਨਟਰੇਟ ਕਰਨਾ ਵੀ ਲੋਕਾਂ ਦੀ ਚੀਕ ਕਢਾਉਣੀ ਆ, ਠੀਕ ਆ, ਉਹ ਤਰੱਕੀ ਕਰਕੇ, ਠੀਕ ਆ, ਅਤੇ ਤਰੱਕੀ ਆਪ ਬੋਲੇ। ਅਤੇ ਤੁਹਾਨੂੰ ਪਤਾ ਹੀ ਆ ਵੀ ਮਤਲਬ ਮੱਚਣ ਵਾਲਿਆਂ ਦੀ ਤਾਂ ਕਮੀ ਹੁੰਦੀ ਨਹੀਂ ਹੈ ਨਾ, ਜੈਲਸੀ ਤਾਂ ਵਾਧੂ ਭਰੀ ਪਈ ਆ ਲੋਕਾਂ 'ਚ। ਤੂੰ ਕਦੇ ਪੱਟੇ ਨਹੀਂ ਪਿਆਸ ਲੱਗੇ ਤੋਂ, ਹੈ ਵੀ ਜਮਾ ਟਾਈਮ 'ਤੇ ਨਹੀਂ ਸੋਚਦੇ, ਪਹਿਲਾਂ ਹੀ ਤਿਆਰੀ ਕਰਕੇ ਰੱਖੀ ਦੀ ਆ। ਘੈਂਟ ਕਿੰਨਾ ਮਾਣ ਹਿੱਪ ਨਾ ਕਲਿੱਪ ਲੱਗੇ ਨਾ ਉਹ ਤੂੰ ਦੂਣਾ ਮਾਣ ਮੈਨੂੰ ਬਾਹਾਂ 'ਤੇ ਕੁੜੇ ਲੰਡੂਆਂ ਦੀ ਨਿਕਲੀ ਹੋ ਚੀਕ ਦੱਸਦੀ ਜੱਟ ਹੱਥ ਰੱਖੀ ਹਲੇ ਰਾਹਾਂ 'ਤੇ ਕੁੜੇ ਯਾਰ ਕਹਿ ਕੇ ਬੜੇ ਆਨੇ ਫਾਇਦੇ ਕੱਢ ਲਏ ਕਿਸੇ ਤੋਂ ਨਹੀਂ ਪੁੱਗੀ ਯਾਰੀ ਗੱਲ ਨਾਲ ਦੀ ਸੁੱਕੇ ਅੱਖ ਖਾਲੀ ਬੋਲ ਅੱਗ ਨਾਲ ਦੇ ਦੱਸ ਮੇਰੀ ਉੱਕੇ ਦੀ ਟ੍ਰੇਲ ਨਾਲ ਦੀ ਕਾਨਿਆਂ ਤੋਂ ਬੁਰ ਵਾਂਗੂ ਝਾੜੂ ਫੁੱਕ ਰਹੇ ਪੰਨੇਗੀ ਜੇ ਟੀਸੀਆਂ ਤੋਂ ਲਾਵਾਂ ਤੇ ਕੁੜੇ ਲੰਡੂਆਂ ਦੀ ਨਿਕਲੀ ਹੋ ਚੀਕ ਦੱਸਦੀ। ਬੀਟ ਯਾਰ ਕਿੰਨੀ ਖਤਰਨਾਕ ਬੀਟ ਆ ਬਾਈ, ਤੁਸੀਂ ਧਿਆਨ ਨਾਲ ਸੁਣੋ, ਬੀਟ ਲਈ ਧਿਆਨ ਦਿਓ ਇੱਥੋਂ ਹੀ। ਟ੍ਰੇਲ ਨਾਲ ਦੀ ਕਾਨਿਆਂ ਤੋਂ ਬੁਰ ਵਾਂਗੂ ਝਾੜੂ ਫੁੱਕ ਰਹੇ ਪੰਨੇਗੀ ਜੇ ਟੀਸੀਆਂ ਤੋਂ ਲਾਵਾਂ ਤੇ ਕੁੜੇ ਲੰਡੂਆਂ ਦੀ ਨਿਕਲੀ ਹੋ ਚੀਕ ਦੱਸਦੀ ਮੇਰਾ ਰੋਲ ਮੋੜ ਲਿਆ। ਆ ਚੀਜ਼ ਕਿੰਨੀ ਘੈਂਟ ਗਈ ਗਈ ਯਾਰ, ਨੀ ਲੱਕ ਰੱਖ ਦੇ ਮੂਹਰੇ ਆ ਕੇ ਅੱਖ ਨੀ ਮਲਾਉਂਦੇ ਸੋਹਣੀਏ ਮੇਰੇ ਚੱਲੇ ਮੂੰਹ ਤੇ ਜੋ ਅੱਖ ਰੱਖ ਦੇ ਮੇਰਾ ਰੋਲ ਮੋੜ ਲਿਆ ਬਾਪ ਮੇਰਾ ਸਿਰਾ ਯਾਰ ਜੱਗੀ ਬਾਈ ਦੇ ਨਾ ਗਾਣੇ ਮਤਲਬ
ਐਡੀਟਿੰਗ ਬਹੁਤ ਸੋਹਣੀ ਕੀਤੀ ਗਈ ਹੁੰਦੀ ਹੈ ਯਾਰ ਆਹ ਚੀਜ਼ ਦੇਖੋ ਤੁਸੀਂ ਮਤਲਬ ਮਿਊਜ਼ਿਕ ਨਾਲ ਸਿੰਕ ਕਰਕੇ ਆਹ ਦੇਖੋ ਘੈਂਟ ਚੀਜ਼ ਸੋ ਬਾਬੇ ਇਹ ਸੀਗਾ ਗਾਣਾ ਬੰਬ ਵੀਡੀਓ ਸੀਗੀ ਬੰਬ ਮਿਊਜ਼ਿਕ ਸੀਗਾ ਬੀਟ ਤਾਂ ਯਾਰ ਬੜੀ ਹੀ ਘੈਂਟ ਸੀਗੀ ਹੈ ਨਾ ਅਤੇ ਬਾਕੀ ਜੇ ਆਪਾਂ ਲਿਰਿਕਸ ਦੀ ਗੱਲ ਕਰੀਏ ਤਾਂ ਬਾਈ ਲਿਰਿਕਸ ਮੈਨੂੰ ਪਰਸਨਲੀ ਬਾਹਲੇ ਸੋਹਣੇ ਲੱਗਦੇ ਹੈਗੇ ਬਾਈ ਦੇ ਮਤਲਬ ਪਹਿਲਾਂ ਵਾਲੇ ਗਾਣੇ ਵੀ ਹੈ ਨਾ ਸਿਗਮਾ ਗਾਣਾ ਆਇਆ ਸੀਗਾ ਚਾਏ ਡੱਪ ਗਾਣਾ ਆਇਆ ਸੀਗਾ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਜਮਾਂ ਦਿਲੋਂ ਗੱਲ ਦੱਸਦਾ ਚਾਏ ਡੱਪ ਗਾਣਾ ਜਦੋਂ ਪਹਿਲਾਂ ਆਇਆ ਸੀਗਾ ਹੈ ਨਾ ਸਟਾਰਟਿੰਗ ਦੇ ਵਿੱਚ ਮੈਂ ਸੁਣਿਆ ਇੱਕ ਵਾਰੀ ਮੇਰੇ ਯਾਰ ਦੋਸਤ ਨੇ ਮੈਨੂੰ ਕਿਹਾ ਯਾਰ ਆਹ ਗਾਣਾ ਬੜਾ ਘੈਂਟ ਆਇਆ ਹੈ ਨਾ ਅਤੇ ਬਾਈ ਨੇ ਮੈਨੂੰ ਭੇਜਿਆ ਹੈ ਨਾ ਮੈਂ ਸੁਣਿਆ ਮੈਨੂੰ ਨਹੀਂ ਕੋਈ ਖਾਸ ਦੱਸਿਆ ਮੈਂ ਯਾਰ ਕੀ ਹੈ ਯਾਰ ਹੈ ਨਾ ਗਾਣਾ ਕਿਉਂਕਿ ਪੱਲੇ ਨਹੀਂ ਸੀ ਪਿਆ ਪਹਿਲੀ ਯਾਰ ਤੁਹਾਨੂੰ ਸਹੀ ਗੱਲ ਦੱਸਾਂ ਫਿਰ ਮੈਂ ਸੁਣਿਆ ਮਤਲਬ ਦੋ ਵਾਰੀ ਸੁਣਿਆ ਤਿੰਨ ਵਾਰੀ ਸੁਣਿਆ ਬਾਈ ਗਾਉਣਾ ਮੈਨੂੰ ਇੰਨਾ ਕੁ ਜ਼ਿਆਦਾ ਜਚਿਆ ਨਾ ਉਦੋਂ ਬਾਅਦ 'ਚ ਮੈਂ ਰਿਪੀਟ 'ਤੇ ਚਲਾਇਆ ਉਹ ਗਾਣਾ ਠੀਕ ਆ ਫਿਰ ਸਿਗਮਾ ਗਾਣਾ ਆਇਆ ਹੈ ਨਾ ਫਿਰ ਇੱਕ ਸਭ ਤੋਂ ਵੱਧ ਮੈਂ ਗਾਣਾ ਸੁਣਿਆ ਬਾਈ ਦਾ ਰਿਐਲਿਟੀ 'ਚ ਇੱਕ ਸਿਰਾ ਗਾਣਾ ਸੀਗਾ ਉਹ ਅਤੇ ਆਹ ਗਾਣਾ ਵੀ ਯਾਰ ਪੂਰਾ ਬੰਬ ਸੀਗਾ ਬਾਈ ਅਤੇ ਬਾਕੀ ਯਾਰ ਮੈਨੂੰ ਤਾਂ ਸਾਰੀਆਂ ਚੀਜ਼ਾਂ ਘੈਂਟ ਲੱਗੀਆਂ ਤੁਹਾਨੂੰ ਸਹੀ ਗੱਲ ਦੱਸਾਂ ਭਾਵੇਂ ਆਪਾਂ ਵੀਡੀਓ ਦੀ ਗੱਲ ਕਰੀਏ ਮਿਊਜ਼ਿਕ ਦੀ ਗੱਲ ਕਰੀਏ ਲਿਰਿਕਸ ਦੀ ਗੱਲ ਕਰੀਏ ਲਿਰਿਕਸ ਤਾਂ ਪੂਰੀ ਟੌਪ ਨੋਚ ਲਿਖਦਾ ਗਾ ਬਾਈ ਹੈ ਨਾ ਕੋਈ ਸ਼ੱਕ ਨਹੀਂ ਅਤੇ ਬਾਕੀ ਭਾਵੇਂ ਮਿਊਜ਼ਿਕ ਦੀ ਗੱਲ ਕਰੀਏ ਬੀਟ ਸਿਰਾ ਸੀਗੀ ਜਮ੍ਹਾਂ ਅਤੇ ਬਾਕੀ ਤੁਸੀਂ ਦੱਸੋ ਤੁਹਾਨੂੰ ਗਾਣਾ ਕਿਵੇਂ ਲੱਗਿਆ ਇਹੀ ਸੀਗੀ ਆਪਣੀ ਵੀਡੀਓ ਜੇ ਵਧੀਆ ਲੱਗੀ ਲਾਈਕ ਕਰ ਦਿਓ ਬਾਈ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਥੈਂਕਸ ਫੋਰ ਵਾਚਿੰਗ ਗਾਈਜ਼ Entire empire on fire. So give me your mic without a wire. Signs steadily, signs steadily.